இஸ்லாம் ஹிருவர்ஷா. ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਵਾਰਿਸ ਸ਼ਾਹ ਫਰਮਾਉਂਦੇ ਨੇ, ਹੀਰ ਰੂਹ ਤੇ ਚਾਕ ਕਲਬੂਤ ਜਾਣੋ, ਰੂਹ ਔਰ ਬੁੱਤ ਦਾ ਆਪਨੇ ਜ਼ਿਕਰ ਫਰਮਾਇਆ, ਹੀਰ ਰੂਹ ਤੇ ਚਾਕ ਕਲਬੂਤ ਜਾਣੋ, ਬਾਲ ਨਾਥ ਹੈ ਪੀਰ ਬਣਾਇਆ ਈ, ਪੰਜ ਪੀਰ ਨੇ ਪੰਜ ਹਵਾਸ ਤੇਰੇ, ਜਿਨ੍ਹਾਂ ਥਾਪਣਾ ਤੁੱਧ ਨੂੰ ਲਾਇਆ ਈ। ਆਪ ਜਿਹੜੀ ਹੀਰ ਦੀ ਨੰਦ ਨਨਾਣ ਜਿਹਨੂੰ ਕਹਿੰਦੇ ਨੇ, ਸੈਤੀ ਹੈ। ਆਪ ਇਹਨੂੰ ਮੌਤ ਨਾਲ ਤਸ਼ਬੀਹ ਦਿੰਦੇ ਨੇ, ਸੈਤੀ ਮੌਤ ਹੈ ਤੇ ਖੇੜਾ ਜਿਹੜਾ ਹੀਰ ਨੂੰ ਵਿਆਹ ਕਰ ਜਾਂਦਾ। ਆਪ ਇਹਨੂੰ ਇਜ਼ਰਾਈਲ ਕਹਿੰਦੇ, ਸੈਤੀ ਮੌਤ ਤੇ ਖੇੜਾ ਇਜ਼ਰਾਈਲ ਹੈ। ਔਰ ਮਲਕੀ ਹੀਰ ਦੀ ਮਾਂ ਹੈ, ਚੂਚਕ ਹੀਰ ਦਾ ਬਾਪ ਹੈ। ਇਹ ਫਿਕਾ ਔਰ ਅਸੂਲ ਨੂੰ ਆਪਨੇ ਤਸ਼ਬੀਹ ਦਿੱਤੀ ਹੈ। ਔਰ ਮਸੀਤ ਜਿੱਥੇ ਮੀਆਂ ਰਾਂਝਾ ਜੋਗੀ ਬਣ ਕੇ ਘਰੋਂ ਭਾਬੀਆਂ ਦੇ ਮਿਹਨਤ ਸੁਣ ਕੇ ਮਸੀਹ ਚ ਰਾਤ ਗੁਜ਼ਾਰਦਾ, ਉੱਥੇ ਮੁੱਲਾਂ ਨਾਲ ਮੁਕਾਲਮਾ ਹੁੰਦਾ, ਬਹਿਸ ਬਹਿਸ ਹੁੰਦਾ। ਪੀਰ ਵਾਰਿਸ਼ਾਹ ਫਰਮਾਉਂਦੇ ਨੇ, ਇਹ ਮਸੀਤ ਹੈ ਮਾਂ ਦਾ ਸ਼ਿਕਮ ਬੰਦੇ, ਜਿਸ ਵਿੱਚ ਸ਼ਬੋ ਰੂਜ਼ ਲੰਘਾਇਆ ਹੈ। ਔਰ ਭਰਜਾਈਆਂ ਵੱਲੋਂ ਕਿ ਆਪ ਫਰਮਾਉਂਦੇ ਨੇ ਕਿ ਤੇਰੀਆਂ ਖਾਹਿਸ਼ਾਂ ਨਾ, ਹਾਂਜੀ ਤੇਰੀਆਂ ਅੰਦਰ ਦੀਆਂ ਖਾਹਿਸ਼ਾਂ, ਇਹਨੂੰ ਕਿ ਸ਼ਹਿਬਤ ਦੀ ਤਰਫ ਹੀ ਆਪਨੇ ਇਸ਼ਾਰਾ ਫਰਮਾਇਆ। ਭਰਜਾਈ ਵਾਰਿਸ਼ਾਹ ਦਾ ਬੋਲਣਾ, ਭੇਤ ਅੰਦਰ ਦਾਨਿਸ਼ਮੰਦ ਨੂੰ ਗੌਰ ਜ਼ਰੂਰ ਯਾਰੋ, ਔਰ ਕੈਦੋ ਲੰਘਾ ਸ਼ੈਤਾਨ ਮਲਾਉਣ ਜਾਣੋ, ਜਿਸ ਵਿੱਚ ਦੀਵਾਨ ਫੜਾਇਆ ਹੈ। ਕੈਦੋ ਇੱਕ ਸ਼ੈਤਾਨ ਦਾ ਰੋਲ ਅਦਾ ਕਰਦਾ। ਆਪਨੇ ਆਪ ਦਾ ਮਕਸਦ ਕੋਈ ਕੁੜੀ ਮੁੰਡੇ ਦਾ, ਅੱਲਾ ਦੇ ਵਲੀ ਸੀ, ਆਪਨੇ ਕੁੜੀ ਮੁੰਡੇ ਦਾ ਕੋਈ ਖੇਡ ਰਚਾਉਣ ਦਾ ਮਕਸਦ ਕੋਈ ਨਹੀਂ। ਆਪਨੇ ਫਰਮਾਇਆ ਵੀ ਮੈਂ ਲੋਕਾਂ ਦੇ ਰਾਂਝੇ ਦੀ ਹੀਰ ਲਿਖੀ ਹੈ, ਮੈਂ ਹੀਰ ਵਾਰਿਸ ਸ਼ਾਹ, ਮੈਂ ਆਪਣੀ ਹੀਰ ਲਿਖ ਰਿਹਾ, ਜਿਹੜੀ ਆਪਣੇ ਅੰਦਰ ਦੀ ਆਵਾਜ਼ ਹੈ ਨਾ, ਆਪਣੇ ਵਾਰਦੁਲ ਵਜੂਦ ਜੋ ਮੇਰੇ ਤੇ ਵਾਰਦ ਹੋਇਆ, ਮੈਂ ਆਪਣੀ ਹੀਰ ਜਿਹੜੀ ਅੰਦਰ ਦੀ ਮੇਰੀ ਹੈ ਨਾ, ਮੈਂ ਉਹਦਾ ਬਿਆਨ ਕਰਨਾ ਰਾਂਝੇ ਵਾਲੀ ਹੀਰ ਤੇ। ਵਾਰਿਸ ਸ਼ਾਹ ਦਾ ਬੋਲਣਾ, ਭੇਤ ਅੰਦਰ ਦਾਨਿਸ਼ਮੰਦ ਨੂੰ ਗੌਰ ਜ਼ਰੂਰ ਯਾਰੋ, ਇਹ ਰੂਹ ਕਲਬੂਤ ਦਾ ਜ਼ਿਕਰ ਸਾਰਾ ਨਾਲ ਅਕਲ ਦੇ ਮੇਲ ਮਿਲਾਇਆ ਹੀ। ਵਾਰਿਸ ਸ਼ਾਹ ਮੀਆਂ ਲੋਕਾਂ ਕਮਲਿਆਂ ਨੂੰ ਕਿੱਸਾ ਜੋੜ ਹੁਸ਼ਿਆਰ ਸੁਣਾਇਆ। الحمد خدا دا ورد کیجے عشق کیتا سو جگ دا مول میاں پہلو یا ਰੱਬ ਨੇ ਇਸ਼ਕ ਕੀਤਾ ਮਾਸ਼ੂਕ ਹੈ ਨਬੀ ਰਸੂਲ ਮੀਆਂ ਇਸ਼ਕ ਫੇ ذات فائل عاشقوں سے
دے سب مفعول میاں ہے سی عشق ظہور ہے عشق سارا عشق ہو سیا صدا معمول میاں تے عشق پیر فقیر دا مرتبہ ہے مرد عشق دا پلا رنجول میاں پڑیاں علم نہ رب دی تم ہوئے اکو عشق دا حرف معقول میاں تے منزل عشق دی وچ مقصود ملدا جیڑے ہور نیتول فضول میاں خاطر عشق دی زمین آسمان بڑیاں لوہ قلم دا عشق اصول میاں تے کھلے تینا دے باغ کلوب اندر تے جنا کیتا اے عشق قبول میاں وارث عاشقاں تے کرم رب دا تے جنا کیتا عشق حسول میاں تے دوئی نات رسول مقبول والی اجندے حق نزول لولاک کیتا خاکی آنکھ کے مرتبہ وڈا دیتا او سب خلق دے عیب تھی پاک کیتا تے سرور ہو کے اگے حق دے آپ نو خاک کیتا کرے امتی امتی روز محشر خوشی چھڈ کے جیو غم ناک کیتا
ते मेराज रसूल दा हक है जी, मेराज रसूल दा हक है जे, जोड़ा नूर दा पहन पोशाक किता, नबियां होर न तरत मेराज होए। हजरत वंज मेराज अफलाक किता, साहेब वाकिफ ओथों तक कीता, वारिस शाह सब सिर खजानियां दे, रब नबी नू चा होश नाक कीता, ते जदों इश्क दे काम नू हाथ लाइए ते पहला रब दा नाम तया ओ, फिर नबी रसूल पैगंबरानो दम दम दुरूद पुछाइए जी, ते यारां असानू आन सवाल कीता, ते किस्सा हीर दा नवा बनाइए जी, रांझे हीर दे इश्क दी गल सुती, ओ नवे सिरे तो फेर जगा ये ਐਵੇਂ ਕੂੜ ਨਾ ਮਗਜ਼ ਖਪਾਈਏ ਜੇ, ਯਾਰਾਂ ਨਾਲ ਮਜਾਲ ਸਾਂ ਵਿੱਚ ਬਹਿ ਕੇ, ਓ ਤੇ ਮਜ਼ਾ ਹੀਰ ਦੇ ਇਸ਼ਕ ਦਾ ਪਾਈਏ ਜੇ, ਤੇ ਲਟਕਦਾ ਰੰਗੀ ਲੜਾ ਸ਼ੇਰ ਕਰੇ
लटकदार रंगीलड़ा और शेर करके चिटक आम ते खास नो लाइए जे हिरस तोड़ के बूद ना बूद वाली ओ दर्जा आप फना पाये जे ਤਦੋਂ ਸ਼ਾਇਰ ਨੂੰ ਸ਼ਾਇਰੀ ਦਾ ਵੱਲ ਆਵੇ ਜਦੋਂ ਇਜ਼ਨ ਹਜ਼ੂਰ ਤੋਂ ਪਾਈਏ ਜੇ ਲੜਨ ਲੱਗੇ ਤੁਸਾਂ ਸਾਕ ਕੀਤਾ ਨਾਲ ਜ਼ੋਰੀਆਂ ਦੇ ਕਰ ਖੇੜਿਆਂ ਦੇ ਓ ਭਾਵੇਂ ਲਾਲ ਜ਼ੋਰ ਹਜ਼ੂਰੀਆਂ ਦੇ ਕਦੋਂ ਮੰਗਿਆ ਮਨਸ ਮੈਂ ਹੋਇਆ ਕਿਤੇ ਥੋਂ ਵੈਰ ਕੱਢਿਓ ਨੇ ਨਾਲ ਕੂਰੀਆਂ ਦੇ ਉਹ ਹੁਣ ਕਰੇ ਵਾਲਾ ਕਿਉਂ ਅਸਾਂ ਕੋਲੋਂ ਓ ਐ ਕੰਮ ਨਾ ਹੁੰਦੇ ਕਦੀ ਚੋਰੀਆਂ ਦੇ ਚੁਗਦਣੋਂ ਕੂੰਜਦਾ ਸਾਕ ਦਿੱਤੋ
ਪਰੀ ਬੱਦਿਆਏ ਗੱਲ ਡੋਰੀਆਂ ਦੇ ਪਹਿਲੋ ਮਾਰ ਕੇ ਪਿੱਛੋਂ ਪਿਆਰ ਕਰਨਾ ਚੁੱਪ ਕਰਨ ਨਾਹੀਂ ਲੋਰੀਆਂ ਦੇ ਤੇ ਜਿਹੜੇ ਹੋਣ ਬੇਅਕਲ ਚਾਲਾਂ ਦੇ ਉਹ ਇੱਟਾਂ ਮਾੜੀਆਂ ਦੀਆਂ ਵਿੱਚ ਮੋਰੀਆਂ ਦੇ ਵਾਰਿਸ ਸ਼ਾਹ ਮੀਆਂ ਗੰਨਾ ਚੱਖ ਸਾਰਾ ਮਜ਼ੇ ਵੱਖਣੇ ਪੌੜੀਆਂ ਪੌੜੀਆਂ ਦੇ ਤੇ ਪਹਿਲੋ ਰੱਬ ਨੂੰ ਯਾਰ ਦਾ ਅਸ਼ੌਕ ਹੋਇਆ ਨਬੀ ਪਾਕ ਦਾ ਕਰਮ ਜਮਾਲ ਮਾਏ ਆਇਆ ਵਹੀ ਲੈ ਕੇ ਹੋਇਆ ਤੁਰਤ ਹਾਜ਼ਰ ਲਿਆ ਯਾਰ ਨੇ ਯਾਰ ਨੂੰ ਪਾਲ ਮਾਏ ਗੱਲਾਂ ਕੀਤੀਆਂ ਫਰਕ ਨਾ ਵਾਲ ਮਾਏ ਹੋਰ ਦਿਲਾਂ ਦੀਆਂ ਲਈਆਂ ਤੇ ਦਿੱਤੀ ਹੋਣੇ ਜ਼ਾਤਿਕ ਹੋਏ ਜ਼ਾਤ ਨਾਲ ਮਾਏ ਤਖਤ ਹਜ਼ਾਰ ਟੋਰ ਰਾਂਝਾ ਤੀਵੇ ਤਖਤ ਹਜ਼ਾਰ ਔਰ ਰਾਜਾ ਰੱਬ ਮਿਲਿਆ ਚੰਗ ਸਿਆਲ ਮਾਏ ਪੰਜਾਂ ਪੀਰਾਂ ਦਿੱਤਾ ਰਾਂਝਾ ਰੱਬ ਕੋਲੋਂ ਚੋਲੀ ਹੀਰ ਪਾਇਆ ਖੁਸ਼ੀ ਨਾਲ ਮਾਏ
ਉਹ ਬੇਲੇ ਜਾਮਣੋ ਮੋਲਨਾ ਉਹ ਮੁੜਾਂਗੀ ਮੈਂ ਥੋੜੇ ਖੂਹ ਅੰਦਰ ਘੱਤ ਗਾਲ ਮਾਏ ਹੱਜ ਕਾਬੇ ਦਾ ਕਰਨ ਜਾਣਿਆ ਮੈਂ ਹੱਜ ਕਾਬੇ ਦਾ ਕਰਨ ਜਾਣਿਆ ਉਹ ਮੇਰੇ ਮੁੜਨ ਦੀ ਨਹੀਂ ਮਜ਼ਾ ਰੱਬ ਓ ਅਦਨਾ ਤਦੋਂ ਹੁਕਮ ਕੀਤਾ ਜਦੋਂ ਹੋਇਆ ਸੀ ਸ਼ੌਕ ਕਮਾ ਰੱਬ ਸ਼ੌਕ ਦੇ ਜ਼ੌਕ ਦੇ ਓ ਚਾ ਦੇਵੇ ਤੇ ਲੈਣ ਗਮਾਂ ਦੇ ਦਿਲੋਂ ਜੰਜਾ ਮਾਏ ਉਹ ਰੁਖ ਯਾਰ ਦਾ ਆਇਤ ਤਤਹੀਰ ਦਿਸਦਾ ਓ ਕਰਾਂ ਦੀਦ ਤੇ ਹੋਵਾਂ ਨਿਹਾਲ ਮਾਏ ਰਾਂਝੇ ਰੱਬ ਦੇ ਵਿੱਚ ਨਾ ਵਿਥ ਜਾਣਾ ਐਸ ਗੱਲ ਨੂੰ ਸੋਚ ਸਮਾਏ ਚਾਕ ਦੇ ਮਰਨ ਕਬੂਲ ਕਰਸਾ ਕਰਾਂ ਹੋਰ ਨਾ ਗੈਰ ਖਿਆਲ ਮਾਏ ਤਦੋਂ ਜੱਗ ਤੇ ਵਾਰਸਾ ਸਦਿਆਂਗੇ ਓ
रांझे यार दी हीरे से हाल मा।